इस वेले दी अहम खबर आ रही है जलंधर दे विच कोरोना वायरस के 6 होर पॉजिटिव केस सामने आए ने। ਇਹ ਮਾਮਲੇ ਬਸ਼ੀਰਪੁਰਾ ਗੋਪਾਲ ਨਗਰ ਭਗਤ ਸਿੰਘ ਕਲੋਨੀ ਤੇ ਗੋਲ ਨਗਰ ਲੰਮਾ ਪਿੰਡ ਅਤੇ ਕੋਟ ਕਿਸ਼ਨ ਚੰਦ ਤੋਂ ਸਾਹਮਣੇ ਆਏ ਨੇ। ਪਿਛਲੇ ਕੁਝ ਦਿਨਾਂ ਤੋਂ ਲਗਾਤਾਰ ਜਲੰਧਰ ਦੇ ਵਿੱਚ ਕੋਰੋਨਾ ਵਾਇਰਸ ਆਪਣੇ ਪੈਰ ਪਸਾਰਦਾ ਜਾ ਰਿਹਾ ਹੈ ਅਤੇ ਕੋਰੋਨਾ ਦੇ ਮਰੀਜ਼ਾਂ ਦਾ ਅੰਕੜਾ ਵੀ ਵੱਧਦਾ ਜਾ ਰਿਹਾ ਹੈ। ਪ੍ਰਸ਼ਾਸਨ ਅਤੇ ਸਰਕਾਰ ਦੇ ਵੱਲੋਂ ਲਗਾਤਾਰ ਲੋਕਾਂ ਨੂੰ ਇਤਿਹਾਤ ਵਰਤਣ ਦੀ ਅਪੀਲ ਕੀਤੀ ਜਾ ਰਹੀ ਹੈ ਤਾਂ ਜੋ ਇਸ ਬਿਮਾਰੀ ਨੂੰ ਹੋਰ ਫੈਲਣ ਤੋਂ ਰੋਕਿਆ ਜਾ ਸਕੇ। पर इस विचाले कोरोना के मरीजों की तादाद भी वधदी जा रही है। हालांकि लोग तेजी नाल ठीक भी हो रहे हैं पर नवे मामले आने का सिलसिला रुकन का ना नहीं लै रहा। अज फिर जलंधर के कोरोना वायरस के 6 होर पॉजिटिव केस सामने आए हैं। जलंधर तो साहिल नरूला की रिपोर्ट।